ਮੇਬੀ ਇਸ ਵਾਰ ਫਰੀਦਕੋਟ ਹੀ ਵੱਡਾ ਨਾਮ ਲੱਗੂਗਾ। ਮੈਂ ਤਾਂ ਆਸੇ ਪਾਸੇ ਜਿੱਥੋਂ ਤੱਕ ਤੁਹਾਡੀ ਵੀਡੀਓ ਵੇਖਦੇ ਆ ਜਿੰਨਾਂ ਕੋਲ ਵੀ ਪਹੁੰਚ ਰਹੀ ਹੈ, ਮੈਂ ਤਾਂ ਇਹ ਕਹੂੰਗਾ ਐਤਕੀ ਫਰੀਦਕੋਟ ਆ ਕੇ ਲੱਖ ਚੰਨ ਆਓ। हाँ जी, सत श्री अकाल दोस्तों, दीपू सिंगला ब्लॉग का सब का स्वागत है। तो मैं हाँ तो अपना दीपू सिंगला, तो अज मैं जी एक ऐसी स्टॉल के उत्ते जिथे तुम भी 50, 100, 200, 500 ला के लखांपति करोड़पति बन सकते हो। बिल्कुल ठीक तुम गैस कर रहे हो जी, मैं खड़ा जी इस टाइम जी प्रिंस लॉटरी स्टॉल के उत्ते, जिहड़ी फरीदकोट शहर की सब तो पुरानी स्टॉल है जी लॉटरी की। तो पहला तो तुम्हें मैं एड्रेस दस दी, मेरे बिल्कुल खब्बे हाथ तुम देख रहे हो जी क्लॉक टावर है जी। ठीक है जी, क्लॉक टावर तो जो आप बाजार में जाने जी तो सज्जे हाथ ये स्टॉल आँदी है। तो बिल्कुल इस स्टॉल के सामने जी शहीद भगत सिंह पार्क है जी, तो बिल्कुल उसके ऑपोजिट स्टॉल है जी। तो आ जाओ चलते हैं आप अंदर, गल भी करा बाई जी होर आ जाओ चलते हैं। राम राम जी। राम राम पहला बहुत बहुत स्वागत है जी साडे चैनल पे जी। ते सर की शुभ नाम क्या है जी? मेरा नाम प्रिंस सेठ है जी। प्रिंस सेठ जी, प्रिंस लॉटरी स्टॉल फरीदकोट। ते सर कितना टाइम हो गया थानू जी ये काम करदे? सर बहुत पुराना काम है साडा, घट्टो घट्ट 20-25 साल हो गए ने। मतलब फरीदकोट शहर की सब तो पुरानी स्टॉल है जी? सर मेरी सब तो पुरानी स्टॉल है जी। ठीक है जी। ते सर अक्सर सुनया जांदा कि इत्थे मतलब घट पैसों दे विच तुसी लोकां नूं लखांपति ते करोड़पति बनाने हो? बहुत परमात्मा दी कृपा है जी, मेरे कोल हर महीने कोई ना कोई वड्डा प्राइज लग जांदा। ਜਿਵੇਂ ਜਿਵੇਂ ਪਰਸੋਂ 4.5 ਲੱਖ ਰੁਪਏ ਇਹਨਾਂ ਨੂੰ ਪ੍ਰਾਈਜ਼ ਲੱਗਾ ਆਪਣੇ ਗੁਰਚਰਨ ਸਿੰਘ ਜੀ ਨੂੰ, ਇਹ ਪਰਸੋਂ ਲੱਗਿਆ ਜੀ? ਹਾਂਜੀ ਪਰਸੋਂ 4.5 ਲੱਖ। ਇਹ ਮੇਰੇ ਲੱਗਦਾ ਜੀ ਇਹ ਮਤਲਬ ਜਿਹੜਾ ਆਪਾਂ ਇੱਥੇ ਕਿਲਾ ਮੁਬਾਰਕ ਆ ਜੀ ਫਰੀਦਕੋਟ, ਇਹ ਉੱਥੇ ਕੰਮ ਕਰਦੇ ਨੇ? ਸੇਵਾ ਕਰਦੇ ਹਾਂ ਜੀ। ਠੀਕ ਠੀਕ। ਹੋਰ ਵੀ ਲੱਗ ਗਿਆ ਆ ਪ੍ਰਾਈਜ਼ ਵੀ ਲੱਗਾ ਸਾਡੇ ਕੋਲ, ਇੱਕ ਬਿੰਦਾ ਮਾਣੀ ਜੀ ਹੈ ਸਾਡੇ ਕੋਲ, ਇਹਨਾਂ ਨੂੰ 10-5 ਲੱਖ ਰੁਪਏ ਦਾ ਪ੍ਰਾਈਜ਼। ਠੀਕ ਹੈ, ਇਹਨਾਂ ਨੂੰ ਵੀ ਲੱਗਾ ਜੀ। मतलब हूँ तक काफ़ी जन जो है लखपति के करोड़पति बना चुके हो जी। तो सर कि लॉटरी होंगी अपने को? अपने को पंजाब स्टेट ज्यादा देखते हैं, पंजाब स्टेट की लॉटरी सारी अपने को। ठीक है जी। जिसे पंजाब स्टेट का मेन साडा बंपर है दिवाली बंपर। ठीक है जी। ये हर साल अपने कोई ना कोई प्राइज लगता है। ठीक है जी। ऐतकी 2 प्राइज है, टिकटा 2 आ गई ने। ओके जी। मैं सारे जनता को दसना चाहता भी 2 प्राइज कढ़ने हैं, एक ए च एक बी च, सेम नंबर होंगे इन्हें। ठीक है। ए भी आ सकता है, बी च भी आ सकता है। 2 टिकटा लैन का फायदा यह है, अगर तो नंबर पूरा मिल गया जी, सीरीज ना मिली तो खाली जा सकते जी। जो नाल बी सीरीज हुई ए भी कट्ठिया हुई फिर नाम ग्रंटेड है। मान लो जी हम किसी ने एक टिकट ले ली है जी, उन्होंने का जी यार नंबर निकला है पर सीरीज है नहीं, मतलब वो नाम नहीं मिलेगा? नहीं मिलेगा। ये हर साल ही होता कि इस साल हो? हर साल ही होता। मतलब सीरीज सेम होती है पर ए ते बी जी है ये सीरीज है जी, जोड़ा लैन का फायदा, जोड़ा लैन का फायदा, जोड़ा लैन का फायदा। तो दोस्तों ये भी बहुत एक बढ़िया गल भाई जी ने कही है, आज तक बहुत घट लोगों को इस चीज का पता होगा जी, जो हमेशा एक ही जी है टिकट लेंगे जी। ਤੇ ਸਰ ਇੱਕ ਮਿੰਟ ਹੋਰ ਦੱਸੋ, ਜਿਹੜੀਆਂ ਇਹ ਟਿਕਟਸ ਹੈਗੀਆਂ ਜੀ ਇਹ ਸਰਕਾਰ ਵੱਲੋਂ ਮਨਜ਼ੂਰ ਹੈ ਜੀ ਇਹ? ਹਾਂਜੀ ਸਰਕਾਰ ਇਹਦੇ ਤੇ ਇਹਨਾਂ ਨੇ ਆ ਲਾਇਆ ਜੀ, ਬਾਰਕੋਡ ਲੱਗਿਆ ਜਿੱਤੇ ਇਹਦੇ, ਤੁਸੀਂ ਚੈੱਕ ਕਰੋਗੇ ਸਕੈਨ ਕਰੋਗੇ ਤੁਹਾਨੂੰ ਇਹਦਾ ਨੰਬਰ ਆ ਜਾਊਗਾ, ਡਰਾ ਦਾ ਦੱਸ ਦੇਣਗੇ ਵੀ ਕਿਹੜੀ ਤਰੀਕ ਕਿਹੜੀ ਤਰੀਕ ਹੈ ਜੀ। ਤੇ ਸਰ ਮੈਂ ਇੱਕ ਗੱਲ ਉਹੀ ਕਹਿ ਰਿਹਾ ਜੀ, ਹੁਣ ਜਿਵੇਂ ਲੋਕ ਕਹਿੰਦੇ ਜੀ ਇਹਦਾ ਜੂਆ ਹੈ ਜੀ, ਉਹਨਾਂ ਨੂੰ ਆਪਾਂ ਕੀ ਕਹੀਏ ਜੀ ਫਿਰ? ਇਹ ਜੂਆ ਨਹੀਂ, 22 ਲੱਖ ਹੈ ਜੀ, ਇਹ ਕਿਸਮਤ ਇੱਕ ਸਾਲ ਬਚ ਦੀਵਾਲੀ ਬੰਪਰ ਰੇਟ ਨੂੰ ਪਾਣਾ ਚਾਹੀਦਾ, ਆਪਣੀ ਪਾਕਟ ਦੇਖ ਕੇ ਪਾਣਾ ਚਾਹੀਦਾ, ਪਾਣਾ ਚਾਹੀਦਾ। ਜੂਆ ਨਹੀਂ ਖੇਲਣਾ ਚਾਹੀਦਾ, ਜ਼ਿਆਦਾ ਨਹੀਂ ਪਾਣੀਆਂ ਚਾਹੀਦੀਆਂ, 1 ਜਾਂ 2 ਟਿਕਟਾਂ ਤੁਸੀਂ ਮਤਲਬ ਸਾਥ ਜੇ ਤੁਸੀਂ 500,000 ਰੁਪਏ ਤੁਸੀਂ ਆਵਾ ਲੱਖ ਜਮਾ ਸਕਦੇ ਹੋ। ਕੋਈ ਪਤਾ ਨਹੀਂ ਦਾ, ਵੈਸੇ ਵੀ ਜੇ ਦੇਖਿਆ ਵੀ ਤਾਂ ਲੋਕ ਅੱਜ ਕੱਲ 500,000 ਰੁਪਏ ਕਿਤੇ ਖੜ ਜਾਣਗੇ, 4 ਜਣੇ ਦਾ ਵੈਸੇ ਵੀ ਲੱਗ ਜਾਂਦੇ ਆ ਜੀ। ਬਾਕੀ ਤੁਸੀਂ ਕਿਸੇ ਨੂੰ ਗਿਫਟ ਵੀ ਕਰ ਸਕਦੇ ਹੋ। ਠੀਕ ਹੈ ਜੀ। ਇਸਨੂੰ ਗਿਫਟ ਦੇਣ ਦਾ ਬਹੁਤ ਵਧੀਆ ਸਸਤਾ ਤੇ ਵਧੀਆ, ਅਗਲੇ ਨੂੰ ਹੁੰਦਾ ਵੀ ਮੈਨੂੰ ਬਹੁਤ ਵਧੀਆ ਗਿਫਟ ਮਿਲ। ਬਿਲਕੁਲ ਜੀ। ਤੇ ਆਪਣੇ ਕੋਲ ਕਿੱਥੋਂ ਸ਼ੁਰੂ ਹੋ ਜਾਂਦੀ ਸਰ ਲਾਟਰੀ? ਸਰ ਆਪਣੇ ਕੋਲ ਇੱਕ ਆ ਸਾਡੀ ਲਾਟਰੀ ਬਹੁਤ ਵਿਕ ਰਹੀ ਹੈ, ਨਾਗਾਲੈਂਡ ਸਟੇਟ ਦੀ 6 ਰੁਪਏ ਵਾਲੀ ਲਾਟਰੀ ਹੈ ਜੀ। ਠੀਕ ਹੈ ਸਰ। ਇਹਦੇ 'ਚ ਕਾਫੀ ਪ੍ਰਾਈਜ਼ ਲੱਗ ਰਹੇ ਆ, ਲਗਾਤਾਰ ਹੀ ਲੱਗ ਰਹੇ ਆ। ਆ ਬਾਈ ਜੀ ਨੂੰ
ਆਪਣੇ ਗੁਰਚਰਨ ਸਿੰਘ ਨੂੰ ਇਹਦੇ ਚ ਲੱਗਾ ਨਾਮ ਬਿਲਕੁਲ ਜੀ ਬਿਲਕੁਲ ਲਿਖਿਆ ਹੋਇਆ ਡੀਅਰ 1 ਕਰੋੜ ਹੈ ਇਹੀ ਲੋਟਰੀ ਹੈ ਇਹੀ ਲੋਟਰੀ ਓਕੇ ਓਕੇ ਜੀ ਇਹਦੇ ਚ ਪ੍ਰਾਈਸ 6 ਰੁਪਏ ਦੀ ਇਹਦੀ ਕਾਪੀ 150 ਰੁਪਏ ਦੀ ਕਾਪੀ ਹੈ ਜੀ ਠੀਕ ਹੈ ਜੀ ਹਾਂਜੀ ਇਹਦੇ ਚ ਕਾਫੀ ਛੋਟੇ ਨਾਮ ਤੋਂ ਲੈ ਕੇ 120 ਰੁਪਏ ਤੋਂ ਲੈ ਕੇ ਤੇ ਕਰੋੜ ਰੁਪਏ ਤੱਕ ਨਾਮ ਹੈ ਇਹਦੇ ਚ ਠੀਕ ਹੈ ਜੀ ਉਸ ਤੋਂ ਬਾਅਦ ਆਪਣੇ ਕੋਲ 50 ਰੁਪਏ ਵਾਲੀ ਹੈ 7 ਲੱਖ ਦਾ ਪੰਜਾਬ ਸਟੇਟ ਲੋਟਰੀ ਹੈ ਠੀਕ ਹੈ ਸਰ 7 ਲੱਖ ਦਾ ਪ੍ਰਾਈਸ ਹੈ ਮੰਥਲੀ ਠੀਕ ਹੈ ਜੀ ਇੱਕ ਇਹਦੇ ਚ ਸਾਡੇ ਕੋਲ 20 ਰੁਪਏ ਦੀ ਲੋਟਰੀ ਹੈ ਠੀਕ ਹੈ ਜੀ ਇਹਦੇ ਵੀ 5 ਲੱਖ ਦਾ ਪ੍ਰਾਈਸ ਹੈ ਇਹ ਵੀ ਮੰਥਲੀ ਹੈ ਜੀ ਇੱਕ ਸਾਡੇ ਕੋਲ 15 ਲੱਖ ਵਾਲੀ ਹੈ ਪੰਜਾਬ ਸਟੇਟ ਦੀ ਠੀਕ ਹੈ ਜੀ ਇਹ ਵੀ ਮੰਥਲੀ ਲੋਟਰੀ ਹੈ 100 ਰੁਪਏ ਟਿਕਟ ਹੈ ਜੀ ਤੇ ਇਹ ਦੋ ਲਾਵਾ ਸਾਡੇ ਕੋਲ ਹੈਗੇ ਜੀ 200 ਉਸ ਤੋਂ ਬਾਅਦ 200 ਵਾਲੀ ਹੈਗੀ ਜੀ ਠੀਕ ਹੈ ਜੀ ਇਹ ਮੰਥਲੀ ਬੰਪਰ ਹੈ ਵੀ ਜੀ 1.5 ਕਰੋੜ ਦਾ ਫਸਟ ਪ੍ਰਾਈਜ਼ ਹੈ ਪੰਜਾਬ ਸਟੇਟ ਦੀ ਹੈ ਲੋਟਰੀ ਠੀਕ ਹੈ ਜੀ 200 ਤੋਂ ਬਾਅਦ ਸਾਡੇ ਕੋਲ ਦੀਵਾਲੀ ਬੰਪਰ ਮੇਨ ਸਾਡਾ ਹੁੰਦਾ ਜੀ ਇਹਦੇ ਚ ਬਹੁਤ ਪ੍ਰਾਈਜ਼ ਲੱਗਦੇ ਆ ਕਸਟਮਰ ਨੂੰ ਤੇ ਨਾਲੇ ਹਰੇਕ ਨੂੰ ਕ੍ਰੇਜ਼ ਹੁੰਦਾ ਦੀਵਾਲੀ ਬੰਪਰ ਤੇ ਲੋਟਰੀ ਪਾਉਣ ਦਾ ਤੇ 500 ਤੋਂ ਬਾਅਦ ਸਾਡੇ ਕੋਲ ਆ ਗਈ ਜੀ 1000 ਰੁਪਏ ਦੀ ਲੋਟਰੀ ਠੀਕ ਹੈ ਜੀ 1000 ਵਾਲੀ ਲੋਟਰੀ ਸਾਡੇ ਕੋਲ ਹੈਗੀ ਆ ਆ 1000 ਰੁਪਏ ਵਾਲੀ ਨਵੀਂ ਆਈ ਹੈ ਲੋਟਰੀ ਇਹ ਠੀਕ ਹੈ ਡੀਅਰ ਡੀਅਰ ਨਾਗਾਲੈਂਡ ਦੀ ਹੈ 16-11 ਨੂੰ ਡਰਾ ਆਇਆ ਦਾ ਟਿਕਟ ਬਹੁਤ ਘੱਟ ਛਪੀ ਹੈ ਇਹ 10000 ਟਿਕਟ ਛਪੀ ਹੈ ਜਿਹਦੇ ਵਿੱਚੋਂ ਤੁਸੀਂ ਕਿਸਮ ਅਜਮਾ ਸਕਦੇ ਹੋ ਉਸ ਤੋਂ ਬਾਅਦ ਆ ਗਈ ਜੀ 2000 ਰੁਪਏ ਵਾਲੀ ਇਹ 2000 ਡੀਅਰ 50 ਲੱਖ ਦਾ ਫਸਟ ਪ੍ਰਾਈਜ਼ ਹੈ ਜੀ ਇਹ ਵੀ ਟਿਕਟ 10000 ਹੀ ਛਪੀ ਹੈ ਸਾਰੀ ਨਾਗਾਲੈਂਡ ਦੀ ਇਹ ਨਾਗਾਲੈਂਡ ਸਟੇਟ ਦੀ ਹੈ ਜੀ ਕਾਫੀ ਪ੍ਰਾਈਜ਼ ਦੇ ਰਹੇ ਆ ਡੀਅਰ ਉਸ ਤੋਂ ਬਾਅਦ 5000 ਵਾਲਾ ਬੰਪਰ ਹੈ ਜੀ ਮੇਨ ਇਹਦੇ ਚ ਵੀ 4 ਡਿਜਿਟ ਹੈ ਕੋਈ ਇਹਦਾ ABC ਸੀਰੀਜ਼ ਨਹੀਂ ਹੈਗਾ ਜੀ ਇਹਦੇ 4 ਨੰਬਰ ਹੀ ਮਿਲਾਉਣੇ ਆ ਟਿਕਟ ਘੱਟ ਛਪੀ ਹੈ ਵੀ ਜੀ ਅਪੀਲ ਕਰਦੇ ਆ ਸਾਰਿਆਂ ਨੂੰ ਵੀ ਇਹ ਜਿਹੜੀ ਲੋਟਰੀ ਹੈ ਇਹ ਗਰੰਟਡ ਹੈ ਇਹਦੇ ਪ੍ਰਾਈਜ਼ ਦੋਨੋਂ ਹੀ ਗਰੰਟਡ ਹੈ ਇਹਨਾਂ ਨੇ ਲਿਖਿਆ ਵੀ ਹੋਇਆ ਗਰੰਟਡ ਪ੍ਰਾਈਜ਼ ਜਿਹੜੇ ਜਨਤਾ ਵਿੱਚ ਦਿੱਤੇ ਜਾਣਗੇ ਨਾ ਕਿ ਜਿਹੜੀਆਂ ਟਿਕਟਾਂ ਬਚ ਜਾਂਦੀਆਂ ਸਰਕਾਰ ਕੋਲ ਉਹਨਾਂ ਚ ਉਹਨਾਂ ਨੇ ਪ੍ਰਾਈਜ਼ ਨਹੀਂ ਕੱਢਣਾ ਅਗਰ ਉਹਨਾਂ ਨੇ 5 ਵਾਰੀ ਅਨਸੋਲਡ ਚ ਜਾਂਦਾ ਤਾਂ ਪ੍ਰਾਈਜ਼ ਤੁਹਾਨੂੰ ਚੱਕਰੀ ਦੁਆਰਾ ਘੁਮਾਣੀ ਪੈਂਦੀ ਹੈ ਜਦੋਂ ਗਰੰਟਡ ਚ ਪ੍ਰਾਈਜ਼ ਆਊਗਾ ਤਾਂ ਹੀ ਜਨਤਾ ਦੇ ਵਿੱਚ ਦਿੱਤਾ ਜਾਊਗਾ ਜੀ ਜਿਹਦੇ ਨਾਲ ਜਨਤਾ ਦਾ ਫਾਇਦਾ ਸਾਲ 4 ਮੰਪਰ ਆਉਂਦੇ ਜੀ ਮੇਨ ਉਹ ਤੁਸੀਂ ਇੱਕ ਟਿਕਟ ਦਾ ਟਰਾਈ ਕਰੋ ਜ਼ਰੂਰ ਪ੍ਰਾਈਜ਼ ਲੱਗ ਸਕਦਾ ਕਦੇ ਵੀ ਲੱਗ ਸਕਦਾ ਤੇ ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਰੋਜ਼ ਲਾਟਰੀ ਪਾਓ ਰੋਜ਼ ਵੀ ਨਹੀਂ ਪਾਣੀ ਚਾਹੀਦੀ ਆਪਦੀ ਪਾਕਟ ਦੇਖ ਕੇ ਗਰੰਟਡ ਟੂ ਪਬਲਿਕ ਟਿਕਟ ਹੈਗੀ ਆ ਇਹ ਜ਼ਰੂਰ ਪਾਣੀ ਚਾਹੀਦੀ ਹੈ ਬਾਈ ਜੀ ਦੁਕਾਨ ਬਿਲਕੁਲ ਸਾਹਮਣੇ ਗੱਲ ਕਰਦੇ ਆ ਜੀ ਹਾਂਜੀ ਨਮਸਤੇ ਵੀਰੇ ਨਮਸਕਾਰ ਜੀ ਤੇ ਅਕਸਰ ਵੇਖਦਾ ਤੁਸੀਂ ਇੱਥੇ ਬਿਲਕੁਲ ਜੀ ਬਿਲਕੁਲ ਮੇਰਾ ਆਉਣਾ ਜਾਣਾ ਲੱਗੇ ਰਹਿੰਦਾ ਇੱਥੇ ਜੀ ਤੇ ਜਿਵੇਂ ਬਾਈ ਜੀ ਹੋਰਾਂ ਕੋਲੇ ਸੁਣਿਆ ਹੁਣ ਬਾਈ ਜੀ ਕਹਿੰਦੇ ਵੀ ਐਂ ਕਿ ਨਾਮ ਨਿਕਲ ਜਾਏ ਬਾਕੀ ਗੱਲ ਸਹੀ ਹੈ ਇਹੀ ਸਹੀ ਹੈ ਸਾਨੂੰ ਖਾਣ ਨੂੰ ਲੱਡੂ ਮਿਲਦੇ ਅਸੀਂ ਕਿਉਂ ਮੁਕਰਾਂਗੇ ਕੀ ਬਾਤ ਹੈ ਜੀ ਅਸੀਂ ਤਾਂ ਕਹਿੰਦੇ ਰੋਏ ਨਾਮ ਲੱਗਣ ਮੈਂ ਤਾਂ ਕਹਿੰਦਾ ਇਸ ਟਾਈਮ ਚਾਂਸ ਹੈ ਕਿ ਮੇਰੇ ਸਾਹਮਣੇ ਫਰੀਦਕੋਟ ਦਾ ਕਿਉਂਕਿ ਫਰੀਦਕੋਟ ਵੱਡਾ ਨਾਮ ਲੱਗਣ ਨੂੰ ਟਾਈਮ ਹੋ ਗਿਆ ਮੇ ਵੀ ਇਸ ਵਾਰ ਫਰੀਦਕੋਟ ਹੀ ਵੱਡਾ ਨਾਮ ਲੱਗੂਗਾ ਮੈਂ ਤਾਂ ਆਸੇ ਪਾਸੇ ਜਿੱਥੋਂ ਤੱਕ ਤੁਹਾਡੀ ਵੀਡੀਓ ਦੇਖਦੇ ਆ ਜਿੰਨਾ ਕੋਲ ਪਹੁੰਚ ਰਹੀ ਹੈ ਮੈਂ ਤਾਂ ਇਹ ਕਹੂੰਗਾ ਐਂ ਕਿ ਫਰੀਦਕੋਟ ਆ ਕੇ ਲੱਖ ਕਮਾਓ ਤੇ ਪ੍ਰਿੰਸ ਲਾਟਰੀ ਸਟਾਲ ਦੇ ਬਹੁਤ ਦੇਰ ਤੋਂ ਸਾਡੇ ਸ਼ਹਿਰ 'ਚ ਸੇਵਾ ਕਰ ਰਹੇ ਸਰਕਾਰੀ ਲਾਟਰੀ ਦੀ ਔਰ ਇਹਨਾਂ ਦੇ ਨਾਮ ਨਿਕਲਦੇ ਵੀ ਆ ਛੋਟੇ ਨਾਮ ਤਾਂ ਮੈਂ ਵੇਖਿਆ ਇਹਨਾਂ ਨੂੰ ਪੂਰੇ ਵੱਡੇ ਨਾਮ ਹੀ ਨਿਕਲੇ ਐਂ ਕਿ ਸਾਨੂੰ ਉਮੀਦ ਹੈ ਮਾਤਾ ਰਾਣੀ ਕਿਰਪਾ ਕਰੂਗੀ ਤੇ ਵੱਡਾ ਨਾਮ ਵੀ ਸਾਨੂੰ ਹੀ ਨਿਕਲੇਗਾ ਤੇ ਇੱਕ ਗੱਲ ਹੋਰ ਤੁਸੀਂ ਵੀ ਇੱਥੇ ਲਾਟਾ ਜਮਾਇਆ ਜੀ ਬਿਲਕੁਲ ਬਿਲਕੁਲ ਜਮਾਈ ਦਾ ਪਰ ਸਾਨੂੰ ਛੋਟੇ ਹੀ ਨਿਕਲੇ ਇੰਨੇ ਵੱਡੇ ਨਿਕਲੇ ਹੈਗੇ ਚਲੋ ਕੋਈ ਗੱਲ ਨਹੀਂ ਸਾਡੇ ਬਹੁਤ ਪੂਰੇ ਨੇ ਬਿਲਕੁਲ ਬਿਲਕੁਲ ਸਿੰਗਲਾ ਹੀ ਬਹੁਤ ਖੁਸ਼ੀ ਹੋਈ ਤੁਸੀਂ ਸਾਡੀ ਅੱਜ ਦੁਕਾਨ ਤੇ ਆਏ ਵਿਜ਼ਿਟ ਕੀਤਾ ਤੇ ਮੈਂ ਦਿਲੋਂ ਕਹਿਣਾ ਵੀ ਤੁਹਾਨੂੰ ਵੀ ਟਿਕਟ ਪਾਣੀ ਚਾਹੀਦੀ ਹੈ ਸਾਡੇ ਕੋਲੋਂ ਪ੍ਰਾਈਜ਼ ਕਦੇ ਵੀ ਲੱਗ ਸਕਦਾ ਜੀ ਬਿਲਕੁਲ ਸੇਠੀ ਸਾਹਿਬ ਤੁਸੀਂ ਇੰਨੀ ਰਿਕੁਐਸਟ ਕਰ ਰਹੇ ਹੋ ਤਾਂ ਅਸੀਂ ਵੀ ਜਿਹੜਾ ਹੈਗਾ ਜੀ ਲੱਕ ਜ਼ਰੂਰ ਜਮਾਵਾਂਗੇ ਤਾਂ ਸਾਨੂੰ ਏ ਤੇ ਬੀ ਦੇ ਵਿੱਚ ਦੋਨੋਂ ਚ ਇੱਕ ਇੱਕ ਟਿਕਟ ਕੱਢ ਦਿਓ ਜੀ ਲਓ ਸਰ ਲਓ ਤਾਂ ਦੋਸਤੋ ਮੈਂ ਵੀ ਆਪਦਾ ਲੱਕ ਜਮਾਉਣ ਵਾਸਤੇ ਜੀ ਬੰਪਰ ਖਰੀਦ ਰਿਹਾ ਤੇ ਮੈਂ ਰਿਕੁਐਸਟ ਸਾਰਿਆਂ ਨੂੰ ਇਹੀ ਕਰਦਾ ਇੱਕ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ ਤੇ ਦੂਜਾ ਆਪਦਾ ਲੱਕ ਜਮਾਉਣ ਵਾਸਤੇ ਜੀ ਇੱਥੇ ਜ਼ਰੂਰ ਪਹੁੰਚੋ ਇਹਨਾਂ ਕੋਲੇ ਇੱਕ ਵਾਰੀ ਐਡਰੈਸ ਸੇਠੀ ਸਾਹਿਬ ਜ਼ਰੂਰ ਦੱਸ ਦਿਓ ਯਾਰ ਐਡਰੈਸ ਸਾਡਾ ਨੀਅਰ ਕਲੌਕ ਟਾਵਰ ਨੀਅਰ ਕਲੌਕ ਟਾਵਰ ਆਪੋਜ਼ਿਟ ਭਗਤ ਸਿੰਘ ਪਾਰਕ ਠੀਕ ਹੈ ਬਿਲਕੁਲ ਸਾਹਮਣੇ ਆਪਣੀ ਸ਼ਾਪ ਹੈਗੀ ਜੀ ਦੋਸਤੋ ਇੱਕ ਵਾਰ ਵਾਰ ਬੇਨਤੀ ਸਾਰਿਆਂ ਨੂੰ ਇਹੀ ਕਹਿ ਰਹੇ ਹਾਂ ਇਹ ਫਰੀਦਕੋਟ ਸ਼ਹਿਰ ਦੀ ਸਭ ਤੋਂ ਪੁਰਾਣੀ ਜਿਹੜੀ ਸਟਾਲ ਹੈ ਜੀ ਲੋਟਰੀ ਸਟਾਲ ਪ੍ਰਿੰਸ ਲੋਟਰੀ ਸਟਾਲ ਹੈ ਜੀ ਜਿੱਥੇ ਇਸ ਵਕਤ ਮੈਂ ਖੜਾ ਜੀ ਸਾਰਿਆਂ ਨੂੰ ਰਿਕੁਐਸਟ ਇਹੀ ਹੈ ਕਿ ਜਿਨੇ ਵੀ ਆਪਦਾ ਲੱਕ ਜਮਾਉਣਾ ਜੀ ਦੇਖੋ ਜਿਵੇਂ ਭਾਈ ਨੇ ਗੱਲ ਕਹੀ ਹੈ ਬਹੁਤ ਸੋਹਣੀ ਗੱਲ ਕਹੀ ਹੈ ਕਿ ਆਪਦੀ ਪਾਕਟ ਮਨੀ ਵੇਖ ਕੇ ਹੀ ਲਾਟਰੀ ਪਾਓ ਰੋਜ਼ ਨਾ ਪਾਓ ਲੇਕਿਨ ਜਿਹੜੇ ਸਾਲ 'ਚ 4 ਬੰਪਰ ਹੁੰਦੇ ਆ ਉੱਥੇ ਆਪਦਾ ਲੱਕ ਜ਼ਰੂਰ ਜਮਾਉਣਾ ਚਾਹੀਦਾ ਸੋ ਮੈਂ ਆਪਦਾ ਲੱਕ ਜਮਾਉਣ ਲਈ ਬੰਪਰ ਲੈ ਲਿਆ ਜੀ ਤੇ ਮੈਂ ਉਮੀਦ ਕਰਦਾ ਜੀ ਵੀਡੀਓ ਵੇਖ ਕੇ ਤੁਸੀਂ ਵੀ ਜਿਹੜਾ ਹੈਗਾ ਜੀ ਇੱਥੇ ਜ਼ਰੂਰ ਪਹੁੰਚੋਗੇ ਤੇ ਆਪਦਾ ਲੱਕ ਜ਼ਰੂਰ ਜਮਾਉਂਗੇ ਧੰਨਵਾਦ ਜੀ।